ਸਤਿ ਸ਼੍ਰੀ ਅਕਾਲ, ਮੈਂ ਰਚਨਾ। ਦੈਨਿਕ ਸਵੇਰਾ ਟੀਵੀ ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਨਜ਼ਰ ਪਾਉਂਦੇ ਹਾਂ ਇਸ ਬੁਲੇਟਿਨ ਦੀਆਂ ਮੁੱਖ ਖਬਰਾਂ ਤੇ। ਨਵਜੋਤ ਸਿੰਘ ਸਿੱਧੂ ਦੀ ਹਾਈ ਕਮਾਨ ਨਾਲ ਮੀਟਿੰਗ ਦੇ ਕੱਢੇ ਜਾ ਰਹੇ ਨੇ ਵੱਖ ਵੱਖ ਮਾਇਨੇ। ਦਿੱਲੀ ਹਿੰਸਾ ਤੋਂ ਬਾਅਦ ਪੀੜਿਤਾਂ ਲਈ ਸਿੱਖਾਂ ਨੇ ਲਗਾਇਆ ਲੰਗਰ, ਹਿੰਦੂ ਮੁਸਲਮਾਨ ਮਿਲ ਕੇ ਕਰ ਰਹੇ ਨੇ ਸੇਵਾ। ਪ੍ਰੋਫੈਸਰ ਬਲਜਿੰਦਰ ਕੌਰ ਨੇ ਕਿਹਾ, ਅਵਾਰਾ ਪਸ਼ੂਆਂ ਬਾਰੇ ਬਿੱਲ ਲਿਆ ਕੇ ਆਮ ਆਦਮੀ ਪਾਰਟੀ ਨੇ ਨਹੀਂ ਕੀਤਾ ਕੋਈ ਗੁਨਾਹ। ਅਤੇ ਜਲੰਧਰ 'ਚ ਅਵਾਰਾ ਬਾਂਦਰ ਦੀ ਦਹਿਸ਼ਤ ਤੋਂ ਸਹਿਮੇ ਲੋਕ, ਪਾਲਤੂ ਕੁੱਤੇ ਨੂੰ ਕੀਤਾ ਗੰਭੀਰ ਜ਼ਖਮੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਨਵਜੋਤ ਸਿੰਘ ਸਿੱਧੂ ਦੀ ਹਾਈ ਕਮਾਨ ਨਾਲ ਮੀਟਿੰਗ ਨੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਭਖਾ ਦਿੱਤੀ ਹੈ। ਵੱਖ ਵੱਖ ਰਾਜਸੀ ਵਿਅਕਤੀਆਂ ਵੱਲੋਂ ਉਨ੍ਹਾਂ ਦੀ ਮੀਟਿੰਗ ਨੂੰ ਵੱਖ ਵੱਖ ਨਜ਼ਰੀਏ ਤੋਂ ਵੇਖਿਆ ਜਾ ਰਿਹਾ ਹੈ। ਚੁੱਪੀ ਤੋਂ ਬਾਅਦ ਸਿੱਧੂ ਦੀ ਹਾਈਕਮਾਨ ਨਾਲ ਮੁਲਾਕਾਤ। ਹਾਈਕਮਾਨ ਨੂੰ ਸਿੱਧੂ ਨੇ ਦੱਸੇ ਪੰਜਾਬ ਦੇ ਹਾਲਾਤ। ਕੀ ਸਿੱਧੂ ਨੂੰ ਮਿਲਿਆ ਕੋਈ ਨਵਾਂ ਦਿਲਾਸਾ ਜਾਂ ਹੋ ਸਕਦਾ ਹੈ ਕੋਈ ਵੱਡਾ ਐਲਾਨ? ਇਹ ਸਵਾਲ ਅੱਜ ਸਾਹਮਣੇ ਆਈ ਇਸ ਤਸਵੀਰ ਤੋਂ ਬਾਅਦ ਉੱਠਣ ਲੱਗੇ, ਜਿਸ ਨੂੰ ਖੁਦ ਨਵਜੋਤ ਸਿੰਘ ਸਿੱਧੂ ਨੇ ਵੀ ਜਾਰੀ ਕੀਤਾ ਤੇ ਨਾਲ ਹੀ ਦੋ ਵਾਰ ਪ੍ਰਿਯੰਕਾ ਤੇ ਸੋਨੀਆ ਗਾਂਧੀ ਨਾਲ ਹੋਈ ਮੁਲਾਕਾਤ ਦਾ ਮਕਸਦ ਵੀ ਦੱਸਿਆ। ਪਰ ਸਵਾਲ ਇਹ ਵੀ ਹੈ ਕਿ ਵਾਕਈ ਹੀ ਇਹ ਮੁਲਾਕਾਤ ਸਿਰਫ ਪੰਜਾਬ ਦੇ ਰੋਡ ਮੈਪ ਦੱਸਣ ਲਈ ਕੀਤੀ ਗਈ ਸੀ ਜਾਂ ਫਿਰ ਇਸ ਪਿੱਛੇ ਸਿੱਧੂ ਤੇ ਕਾਂਗਰਸ ਹਾਈਕਮਾਨ ਦਾ ਕੋਈ ਨਵਾਂ ਪਲਾਨ ਹੈ। ਖੈਰ, ਸਿੱਧੂ ਦੀ ਮੁਲਾਕਾਤ ਨੇ ਜਿੱਥੇ ਵਿਰੋਧੀਆਂ 'ਚ ਨਵੀਂ ਚਰਚਾ ਛੇੜ ਦਿੱਤੀ ਹੈ, ਉੱਥੇ ਹੀ ਉਹਨਾਂ ਦੇ ਆਪਣੇ ਵੀ ਇਸ ਮੁਲਾਕਾਤ ਤੋਂ ਖੁਸ਼ ਵੀ ਦਿਖਾਈ ਦੇ ਰਹੇ ਨੇ ਤੇ ਨਾਲ ਹੀ ਇਸ ਨੂੰ ਕੋਈ ਵੱਡੀ ਗੱਲ ਵੀ ਨਹੀਂ ਮੰਨਦੇ। ਹਾਂ, ਬਹੁਤ ਚੰਗੀ ਗੱਲ ਹੈ, ਮੈਂ ਸਿੱਧੂ ਸਾਹਿਬ ਦਾ ਧੰਨਵਾਦ ਕਰਦਾ। ਜੇ ਪੰਜਾਬ ਦੇ ਰੋਡ ਮੈਪ ਦੀ ਗੱਲ ਹੈ, ਕਿਉਂਕਿ ਰੋਜ਼ਾਨਾ ਮੈਨੂੰ ਲੱਗਦਾ ਕਿ ਸਾਨੂੰ ਜ਼ਰੂਰਤ ਹੈ ਆਪਦੇ ਕੰਮਾਂ ਨੂੰ ਸੁਧਾਰ। ਪਹਿਲਾਂ ਇੱਕ ਵਾਰ ਕਿਹਾ ਸੀ ਕਿ ਮੈਂ ਅੰਮ੍ਰਿਤਸਰ ਛੱਡ ਕੇ ਨਹੀਂ ਜਾਊਂ, ਉਹ ਨਹੀਂ ਛੱਡ ਕੇ ਗਏ। ਉਹਨਾਂ ਫਿਰ ਕਿਹਾ ਮੇਰੀ ਕਾਂਗਰਸ ਪਾਰਟੀ 'ਚ ਹੀ, ਮੇਰੀ ਆਖਰੀ ਸਾਹ ਕਾਂਗਰਸ ਪਾਰਟੀ 'ਚ ਲਊਂ ਅਤੇ ਉਹ ਕਾਂਗਰਸ ਪਾਰਟੀ ਦਾ ਹਿੱਸਾ ਹਨ, ਸੀ ਅਤੇ ਰਹਿਣ। ਮੈਂ ਹਰ ਮਹੀਨੇ ਹਾਈਕਮਾਨ ਨੂੰ ਮਿਲਦਾ, ਮੈਂ ਸੋਨੀਆ ਗਾਂਧੀ ਨੂੰ ਵੀ ਹਰ ਮਹੀਨੇ ਮਿਲਦਾ, ਰਾਹੁਲ ਗਾਂਧੀ ਨੂੰ ਵੀ ਮਿਲਦਾ, ਇਹਦੇ ਨਾਲ ਕੀ ਸੰਬੰਧ ਹੈ? ਵੀ ਪਾਰਟੀ ਦੇ ਲੀਡਰ ਨੂੰ ਮਿਲਣਾ ਤਾਂ ਕੋਈ ਬੁਰਾਈ ਨਹੀਂ ਨਾ, ਉਹਨੂੰ ਮਿਲਣਾ ਚਾਹੀਦਾ। ਔਰ ਉਹ ਵੀ ਜਾ ਕੇ ਮਿਲਿਆ, ਉਹ ਕਹਿੰਦਾ ਮੈਂ ਕਾਂਗਰਸ ਦਾ ਹਿੱਸਾ ਹਾਂ, ਕਾਂਗਰਸ 'ਚ ਰਵਾਂਗਾ ਔਰ ਮੇਰਾ ਜੀਵਨ ਕਾਂਗਰਸ ਵਾਸਤੇ, ਇਹ 'ਚ ਕੀ ਬੁਰੀ ਗੱਲ? ਆਮ ਆਦਮੀ ਪਾਰਟੀ ਡੋਰੇ ਪਾ ਰਹੀ ਸੀ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ, ਕੁਛ ਇਸ ਤਰ੍ਹਾਂ ਦੀ ਬਿਆਨਬਾਜ਼ੀ ਉਹਨਾਂ ਵੱਲੋਂ ਕੀਤੀ ਗਈ? ਉਹ ਨਹੀਂ ਨਹੀਂ ਇਹ ਤਾਂ ਦਿਲ ਕੋ ਬਹਿਲਾਨੇ ਕੇ ਲਈ ਗਾਲਬ ਜਾਂ ਖਿਆਲ ਅੱਛਾ, ਉਹ ਆਪਣੇ ਵਿਚਾਰੇ ਸੁਪਨੇ ਪਾਲਦੇ ਰਹਿੰਦੇ ਆ, ਕਿਉਂਕਿ ਉਹਨਾਂ ਦੇ ਕੋਲ ਆਪਣੇ ਕੋਲ ਤਾਂ ਕਰਤੂਤ ਹੈ ਕੋਈ ਨਹੀਂ, ਆਪਣੇ ਕੋਲ ਲੀਡਰ ਕੋਈ ਨਹੀਂ, ਇਸ ਲਈ ਬਾਹਰ ਦੇ ਬੰਦਿਆਂ ਨੂੰ ਫੜ ਫੜ ਕੇ ਕਹਿੰਦੇ ਮੇਰਾ ਸਹਾਰਾ ਤੂੰ ਬਣ ਜਾ, ਮੇਰਾ ਸਹਾਰਾ ਤੂੰ ਬਣ ਜਾ, ਗੱਲ ਬਣਨੀ ਨਹੀਂ ਉਹਨਾਂ। ਕੈਪਟਨ ਅਮਰਿੰਦਰ ਸਿੰਘ ਅਤੇ ਨਵਜੋਤ ਸਿੱਧੂ ਜੀ ਜਾਂ ਸਾਰੀ ਕੈਬਨਿਟ ਨੇ ਜਿਹੜਾ 3 ਸਾਲ ਪਹਿਲਾਂ ਰੋਡ ਮੈਪ ਬਣਾਇਆ ਸੀ, ਉਸ ਰੋਡ ਮੈਪ ਨੂੰ ਤਾਂ ਪੂਰਾ ਕਰਨ, ਉਹ 'ਚ ਪੂਰਾ ਕਰਨ ਨੂੰ ਕੈਪਟਨ ਸਾਹਿਬ ਦੀ ਮਦਦ ਕਰਨ ਆ ਕੇ ਉਰੇ ਗਰਾਊਂਡ 'ਤੇ, ਜਿਹੜੇ ਉਹ ਵਾਅਦੇ ਕੀਤੇ ਸੀ ਜਿਹੜੀ ਕੈਬਨਿਟ 'ਚ ਸਹੁੰ ਚੱਕੀ ਸੀ, ਅਤੇ ਇਸ ਕਰਕੇ ਹੁਣ ਨਵਾਂ ਰੋਡ ਮੈਪ ਮੈਂ ਨਹੀਂ ਸਮਝਦਾ, ਮੈਂ ਬਹੁਤ ਉਹਨਾਂ ਮੂਰੇ ਅਣਜਾਣ ਹਾਂ, ਛੋਟਾ ਏ। ਉੱਧਰ ਕਈ ਵਾਰ ਸਿੱਧੂ ਦੀ ਹਮਾਇਤ 'ਚ ਖੜ੍ਹੇ ਦਿਖੇ ਸਿਮਰਜੀਤ ਸਿੰਘ ਬੈਂਸ ਨੇ ਇਸ ਮੀਟਿੰਗ ਨੂੰ ਮਹਿਜ ਇੱਕ ਦਿਲਾਸਾ ਦੱਸਿਆ। ਬਜ਼ਾਰਤ ਖੋਈ ਗਈ, ਉਦੋਂ ਉਹੀ ਬੀਬੀ ਸੋਨੀਆ ਗਾਂਧੀ ਪ੍ਰਧਾਨ ਸੀਗੇ, ਉਹੀ ਪ੍ਰਿਯੰਕਾ ਅਤੇ ਉਹੀ ਰਾਹੁਲ ਹਾਈਕਮਾਂਡ ਸੀਗੀ, ਉਦੋਂ ਕੋਈ ਐਕਸ਼ਨ ਨਹੀਂ ਹੋਇਆ, ਕਿਉਂਕਿ ਉਹ ਖੁਦ ਰਾਜਨੀਤਿਕ ਤੌਰ 'ਤੇ ਬੜੇ ਥੱਲੇ ਆ ਗਏ, ਉਹਨਾਂ ਕੋਲ ਕੋਈ ਰਾਜਨੀਤਿਕ ਪਾਵਰ ਨਹੀਂ ਹੈਗੀ। ਜੇ 2019 ਦੇ ਵਿੱਚ ਕੋਈ ਉਹਨਾਂ ਕੋਲ ਪਾਵਰ ਆ ਜਾਂਦੀ ਹੈ ਨਾ, ਕਾਂਗਰਸ ਹਾਈਕਮਾਂਡ ਗਾਂਧੀ ਫੈਮਿਲੀ ਕੋਲ, ਤਾਂ ਕੈਪਟਨ ਅਮਰਿੰਦਰ ਸਿੰਘ ਰਿਪਲੇਸ ਸੀਗੇ। ਹੁਣ ਉਹ ਜਿਹੜੇ ਸਿੱਧੂ ਸਾਹਿਬ ਲਿਜਾ ਕੇ ਰੂਟ ਮੈਪਸ ਦੇ ਰਹੇ ਆ ਪੰਜਾਬ ਦੀ ਬਿਹਤਰੀ ਵਾਸਤੇ, ਉਹ ਮੈਨੂੰ ਲੱਗਦਾ ਕਿ ਉਹ ਸਿਰਫ ਉਹਨਾਂ ਦਾ ਇੱਕ ਧਰਵਾਸਾ ਹੀ ਹੈਗਾ, ਦਿਲਾਸਾ ਉਹਨਾਂ ਵਾਸਤੇ। ਕਾਂਗਰਸ ਦੇ ਅੰਦਰ, ਕਾਂਗਰਸ ਪਾਰਟੀ ਦੇ ਅੰਦਰ ਉਹ ਰੂਟ ਮੈਪ ਸਿੱਧੂ ਦੁਆਰਾ ਦਿੱਤਾ ਗਿਆ ਕਦੇ ਓਕੇ ਨਹੀਂ ਹੋਊਗਾ। ਖੈਰ, ਸਿੱਧੂ ਦੀ ਚੁੱਪੀ ਤੋਂ ਬਾਅਦ ਲਗਾਤਾਰ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਦਾ ਬਾਜ਼ਾਰ ਗਰਮ ਸੀ। ਸਿੱਧੂ ਲਈ ਪਲਕਾ ਸਜਾਈ ਬੈਠੀ ਆਮ ਆਦਮੀ ਪਾਰਟੀ ਦੇ ਕਈ ਲੀਡਰ ਵੀ ਉਹਨਾਂ ਦਾ ਐਡਵਾਂਸ ਸਵਾਗਤ ਕਰਦੇ ਦਿਸ ਰਹੇ ਸਨ। ਸਿੱਧੂ ਸਾਹਿਬ ਦੇ ਕਿਰਦਾਰ ਤੇ ਕੋਈ ਡਾਊਟ ਨਹੀਂ, ਉਹ ਇਮਾਨਦਾਰ ਨੇ। ਮੈਂ ਤਾਂ ਉਹਨਾਂ ਦਾ ਉਹ ਕ੍ਰਿਕਟ ਮੇਲੇ ਤੋਂ ਫੈਨ ਆ, ਜਦੋਂ ਉਹ ਮਨੋਜ ਪ੍ਰਭਾਕਰ ਨਾਲ ਜਾਂ ਸ਼੍ਰੀਕਾਂਤ ਨਾਲ ਓਪਨਿੰਗ ਕਰਨ ਆਉਂਦੇ ਹੁੰਦੇ ਸੀ ਤਾਂ ਜਦੋਂ ਉਹ ਆਊਟ ਹੋ ਜਾਂਦੇ ਸੀ ਮੈਂ ਟੀਮ ਬੰਦ ਕਰ ਦਿੰਦਾ ਸੀ। ਸਿੱਧੂ ਸਾਹਿਬ, ਤੁਸੀਂ ਚਾਹੁੰਦੇ ਹੋ ਕਿ ਸਿੱਧੂ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ, ਤੁਹਾਡਾ ਸੀਐਮ ਚਿਹਰਾ ਬਣਨ? ਸੀਐਮ ਫੇਸ ਹਰ ਉਹ ਬੰਦਾ ਜਿਹੜਾ ਪੰਜਾਬ ਦੇ ਹਿੱਤਾਂ ਵਾਸਤੇ ਵਫਾਦਾਰੀ ਨਾਲ ਪੰਜਾਬ ਦੀ ਮਿੱਟੀ ਨੂੰ ਜਿਹੜਾ ਪਿਆਰ ਕਰਦਾ ਹੋਵੇ, ਤੇ ਜਿਹੜਾ ਬੰਦਾ ਪੰਜਾਬ ਦੇ ਛੋਟੇ ਮੋਟੇ ਹਿੱਤ ਜਾਂ ਸਵਾਰਥ ਜਾਂ ਛੋਟਾ ਮੋਟਾ ਕੋਈ ਜਿਹੜੇ ਈਗੋਜ਼ ਨੇ ਉਹ ਛੱਡ ਕੇ
ਸਾਰਾ ਪੰਜਾਬ ਹੀ ਜੋੜਨਾ ਸੀ, ਹੋਰ ਕਾਹਦੇ ਵਾਸਤੇ ਆਇਆ ਅੱਜ? ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਬੜੀ ਮਜ਼ਬੂਤ ਆ। ਆਮ ਆਦਮੀ ਪਾਰਟੀ ਦੇ 20 MLA ਨੇ, ਇੱਕ ਜਿਹੜੇ ਹੈਗੇ ਨੇ ਮੈਂਬਰ ਪਾਰਲੀਮੈਂਟ ਨੇ। ਅਸੀਂ ਸਿੱਧੂ ਸਾਹਿਬ ਨੂੰ ਬੇਨਤੀ ਕਰਦੇ ਹਾਂ ਜੁਆਇਨ ਕਰਨਾ, ਆਮ ਆਦਮੀ ਪਾਰਟੀ ਉਹਨਾਂ ਨੂੰ ਬਣਦਾ ਮਾਨਸਿਤ ਕਰ ਦਿੱਤਾ ਜਾਊਗਾ। ਫਿਲਹਾਲ ਸਿੱਧੂ ਦੇ ਇਸ ਤਾਜ਼ਾ ਮੁਲਾਕਾਤ ਨੇ ਇੱਕ ਵਾਰ ਫਿਰ ਕਿਆਸਰਾਈਆਂ ਤੇ ਵਿਸ਼ਰਾਮ ਚਿੰਨ੍ਹ ਲਗਾ ਦਿੱਤਾ ਹੈ, ਪਰ ਨਾਲ ਹੀ ਕਈ ਸਵਾਲ ਵੀ ਖੜੇ ਕਰ ਦਿੱਤੇ ਨੇ ਕਿ ਕੀ ਸਿੱਧੂ ਮੁੜ ਪੰਜਾਬ ਕਾਂਗਰਸ 'ਚ ਐਕਟਿਵ ਹੋਣਗੇ, ਕੀ ਸਿੱਧੂ ਨੂੰ ਕੋਈ ਨਵਾਂ ਅਹੁਦਾ ਮਿਲ ਸਕਦਾ, ਜਾਂ ਫਿਰ ਕੀ ਸਿੱਧੂ ਆਪਣੀ ਚੁੱਪੀ ਤੋੜਨਗੇ। ਕਿਉਂਕਿ ਸਮੇਂ-ਸਮੇਂ ਤੋਂ ਸਿੱਧੂ ਨੂੰ ਮਨਾਏ ਜਾਣ ਦੀਆਂ ਕੋਸ਼ਿਸ਼ਾਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਪਰ ਇਸ ਮੀਟਿੰਗ ਦੇ ਹੁਣ ਕੀ ਮਾਇਨੇ ਨਿਕਲਦੇ ਨੇ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਿਊਰੋ ਰਿਪੋਰਟ, ਦੈਨਿਕ ਸਵੇਰਾ ਟੀਵੀ। ਦਿੱਲੀ ਹਿੰਸਾ ਤੋਂ ਬਾਅਦ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਪੀੜਿਤ ਪਰਿਵਾਰਾਂ ਲਈ ਥਾਂ ਥਾਂ ਲੰਗਰ ਲਗਾਏ ਗਏ ਨੇ। ਇਹਨਾਂ ਲੰਗਰਾਂ ਵਿੱਚ ਹਿੰਦੂ ਤੇ ਮੁਸਲਮਾਨ ਮਿਲ ਕੇ ਸੇਵਾ ਕਰ ਰਹੇ ਨੇ। ਪ੍ਰਬੰਧਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦਿੱਲੀ ਪੁਲਿਸ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ। ਹਿੰਸਾ ਹੋਈ ਅਤੇ ਦੁਕਾਨਾਂ ਵੀ ਲਗਾਤਾਰ ਬੰਦ ਅਤੇ ਲੋਕਾਂ ਦੀ ਸੇਵਾ ਵਾਸਤੇ ਹੁਣ ਸਿੱਖ ਜਥੇਬੰਦੀਆਂ ਵੱਲੋਂ ਲੰਗਰ ਦੀ ਸੇਵਾ ਕਰਾਈ ਜਾ ਰਹੀ ਆ। ਦੇਖ ਸਕਦੇ ਗੱਡੀਆਂ 'ਚ ਭਰ ਕੇ ਪਾਣੀ ਦੀਆਂ ਬੋਤਲਾਂ, ਦੁੱਧ, ਪ੍ਰਸ਼ਾਦਾ ਅਤੇ ਰੋਟੀਆਂ ਸਾਰੀਆਂ ਲਿਆਂਦੀਆਂ ਨੇ, ਅਤੇ ਅੰਦਰ ਮੁਸਲਿਮ ਭਾਈਚਾਰਾ, ਹਿੰਦੂ ਭਾਈਚਾਰਾ ਜਿਹੜੇ ਵੀ ਆ ਰਹੇ ਨੇ ਉਹਨਾਂ ਨਾਲ ਉਹਨਾਂ ਨੂੰ ਪ੍ਰਸ਼ਾਦਾ ਖਵਾਇਆ ਜਾ ਰਿਹਾ ਹੈ। ਗੱਲਬਾਤ ਵੀ ਕਰਾਂਗੇ ਅਤੇ ਤੁਹਾਨੂੰ ਪਹਿਲਾਂ ਦੱਸਾਂਗੇ ਵੀ ਕਿ ਅੰਦਰ ਸਾਰੇ ਲੋਕ ਜਿਹੜੇ ਨੇ ਇਕੱਠੇ ਹੋ ਕੇ ਜਿਹੜੇ ਨੇ ਪ੍ਰਸ਼ਾਦਾ ਛੱਕ ਰਹੇ ਨੇ ਅਤੇ ਸਾਰਿਆਂ ਨੂੰ ਪ੍ਰਸ਼ਾਦਾ ਛਕਾਇਆ ਜਾ ਰਿਹਾ ਨੇ। ਇਹ ਦੱਸੋ ਇਹ ਪ੍ਰਸ਼ਾਦਾ ਕਿੰਨਾ ਲਿਆਂਦਾ ਅਤੇ ਕਿਹੜੀ ਕਿਹੜੀ ਕਿੱਥੋਂ ਆਇਆ ਅਤੇ ਕਿਆ ਕਿਆ ਤੁਸੀਂ ਸੇਵਾ ਕਰ ਰਹੇ? ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਸਾਰੀ ਜੀ ਸੇਵਾ ਵਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਕਾਰਯੋਗ ਪ੍ਰਧਾਨ ਸਾਹਿਬ ਸਰਸਾ ਜੀ, ਸਾਡੇ ਸਰਸਾ ਸਾਹਿਬ ਪ੍ਰਧਾਨ ਸਾਹਿਬ ਨੇ, ਸਤਿਕਾਰਯੋਗ ਸਕੱਤਰ ਆਪਣਾ ਕਾਲਕਾ ਜੀ, ਹਾਂਜੀ ਹਾਂਜੀ, ਅਤੇ ਅਸੀਂ ਇਸ ਸੇਵਾ ਲੈ ਕੇ ਆਏ ਹਾਂ ਦਾਲ, ਪ੍ਰਸ਼ਾਦੇ ਅਤੇ ਆਪਣਾ ਬਿਜਲੀ ਪਾਣੀ, ਠੀਕ ਹੈ ਜੀ। ਅਤੇ ਜੋ ਇਹਨਾਂ ਨੂੰ ਗਰੀਬਾਂ ਵਾਸਤੇ ਜੋ ਸਾਡੇ ਯੁੱਗ ਸਾਨੂੰ ਗੁਰੂਆਂ ਨੇ ਸਿਖਾਇਆ ਹੈ, ਠੀਕ ਹੈ ਜੀ, ਗਰੀਬ ਦੀ ਮਦਦ ਕਰਨੀ, ਮਜ਼ਲੂਮ ਅਤੇ ਹੋਰ ਹੈ ਜ਼ੁਲਮ 'ਤੇ ਉਹਨਾਂ ਨਾਲ ਖੜ੍ਹਨਾ, ਸੋ ਅਸੀਂ ਉਹਨਾਂ ਦਾ ਜੋ ਦੱਸੇ ਹੋਏ ਗੁਰੂ ਦੇ ਰਾਹ 'ਤੇ ਚੱਲ ਰਹੇ ਹਾਂ। ਸੋ ਸਾਨੂੰ ਖੁਸ਼ੀ ਹੋ ਰਹੀ ਹੈ ਵੀ ਸਾਡੀ ਦਿੱਲੀ ਕਮੇਟੀ ਇੰਨਾ ਮਾਣ ਸਤਿਕਾਰ ਦੇ ਕੇ ਸਾਨੂੰ ਸੇਵਾ ਬਖਸ਼ੀ ਆ, ਅਤੇ ਅਸੀਂ ਉਹਨਾਂ ਦੱਸੇ ਰਾਹ 'ਤੇ ਚੱਲ ਰਹੇ ਹਾਂ ਜੀ। ਇਹ ਕਿੰਨੇ ਲੰਗਰ ਹੋਰ ਵੀ ਜਗ੍ਹਾ 'ਚ ਲਾਏ ਜਾਣਗੇ ਤੁਹਾਡੇ ਵੱਲੋਂ? ਜੀ ਜੀ, ਸਾਡੀਆਂ ਦਿੱਲੀ ਕਮੇਟੀ ਦੀਆਂ ਕਾਫੀ ਗੱਡੀਆਂ ਆਈਆਂ ਨੇ, ਜਿੱਥੇ ਜਿੱਥੇ ਜਗ੍ਹਾ 'ਤੇ ਲੰਗਰ ਦੀ ਲੋੜ ਸੀ ਸਾਰੇ ਏਰੀਆ ਵਾਈਜ਼ ਪਹੁੰਚਾਏ ਗਏ ਆ, ਅਤੇ ਦਿੱਲੀ ਪੁਲਿਸ ਸਾਡੀ ਬਹੁਤ ਮਦਦ ਕਰ ਰਹੀ ਆ, ਅਤੇ ਉਹਨਾਂ ਨੇ ਆਪਣਾ ਸਟਾਫ ਸਾਡੇ ਨਾਲ ਭੇਜਿਆ ਅਤੇ ਉਹ ਇਸ ਤੋਂ ਲੰਗਰ ਛਕਾ ਕੇ ਅਸੀਂ ਜਿਸ ਤਰ੍ਹਾਂ ਸਾਨੂੰ ਪੁੱਛਿਆ ਜਾਏਗਾ ਵੀ ਤੁਸੀਂ ਕਿਹੜੀ ਜਗ੍ਹਾ ਜਾਣਾ, ਫਿਰ ਉਸੇ ਜਗ੍ਹਾ ਜਾਇਆ ਜਾਏਗਾ ਜੀ। ਜਿੱਥੇ ਵੀ ਜਾ ਰਹੇ ਹੋ ਮਤਲਬ? ਹਾਂਜੀ, ਦਿੱਲੀ ਪੁਲਿਸ ਦੇ ਸਾਰੇ, ਹਾਂ ਹਾਂ, ਦਿੱਲੀ ਪੁਲਿਸ ਸਾਡਾ ਬਿਲਕੁਲ ਬਹੁਤ ਸਾਥ ਦੇ ਰਹੀ ਆ, ਅਤੇ ਸਾਡੇ ਬਿਲਕੁਲ ਨਾਲ ਵੀ ਕੋਈ ਹਲਚਲ ਨਾ ਹੋਵੇ ਸਾਡੇ ਨਾਲ ਚੱਲ ਰਹੀ ਆ ਜੀ। ਜੀ ਜੀ, ਬਿਲਕੁਲ, ਲੰਗਰ ਖਵਾਇਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ ਸਾਰੀ ਸਿੱਖ ਜਥੇਬੰਦੀ ਵੱਲੋਂ, ਅਤੇ ਨਾਲ ਕਹਿਣਾ ਕਿ ਅਸੀਂ ਹੋਰ ਵੀ ਜਗ੍ਹਾ ਲੰਗਰ ਲਾਵਾਂਗੇ। ਮਾਨਵਤਾ ਦਾ ਇੱਕੋ ਹੀ ਅਸੂਲ ਹੈ ਕਿ ਸਾਰੀ ਜਾਤੀਆਂ ਇਕੱਠੀਆਂ ਹੋ ਕੇ ਲੰਗਰ ਕਰਨ, ਤਾਂ ਉਹੀ ਇੱਥੇ ਦੇਖਣ ਨੂੰ ਮਿਲ ਰਿਹਾ, ਭਾਵੇਂ ਹਿੰਦੂ, ਮੁਸਲਿਮ ਹੋਣ, ਈਸਾਈ ਹੋਣ, ਸਾਰੀਆਂ ਜਾਤੀਆਂ, ਅਤੇ ਦੇਖ ਸਕਦੇ ਹੋ ਮੁਸਲਿਮ ਭਾਈਚਾਰਾ ਲੰਗਰ ਵਰਤਾ ਰਹੇ ਨੇ, ਲਿਆਂਦਾ ਸਿੱਖ ਗੁਰਦੁਆਰਾ ਕਮੇਟੀ ਵੱਲੋਂ ਹੈ ਅਤੇ ਵਰਤਾ ਮੁਸਲਿਮ ਭਾਈਚਾਰੇ ਨੇ, ਅਤੇ ਇੱਕ ਮਿਸਾਲ ਜਿਹੜੀ ਹੈ ਇਹਨਾਂ ਦੀ ਦੇਖਣ ਨੂੰ ਮਿਲ ਰਹੀ ਹੈ, ਅਤੇ ਇਹੋ ਜਿਹੇ ਲੰਗਰ ਹੋਰ ਵੀ ਪੂਰੀ ਦਿੱਲੀ ਦੇ ਵਿੱਚ ਲਗਾਏ ਜਾਣਗੇ ਦਿੱਲੀ ਗੁਰਦੁਆਰਾ ਕਮੇਟੀ ਵੱਲੋਂ। ਦਿੱਲੀ ਤੋਂ ਕੈਮਰਾ ਲਕਸ਼ਣ ਨਾਲ ਨਿਤਿਨ ਦਿਵਾਨ, ਦੈਨਿਕ ਸਵਰ ਟੀਵੀ। ਆਮ ਆਦਮੀ ਪਾਰਟੀ ਦੀ ਵਿਧਾਇਕ ਪ੍ਰੋਫੈਸਰ ਬਲਜਿੰਦਰ ਕੌਰ ਦਾ ਕਹਿਣਾ ਹੈ ਕਿ ਅਵਾਰਾ ਪਸ਼ੂਆਂ ਬਾਰੇ ਬਿੱਲ ਲਿਆ ਕੇ ਆਮ ਆਦਮੀ ਪਾਰਟੀ ਨੇ ਕੋਈ ਗੁਨਾਹ ਨਹੀਂ ਕੀਤਾ। ਉਹਨਾਂ ਕਿਹਾ ਕਿ ਅਵਾਰਾ ਪਸ਼ੂਆਂ ਕਾਰਨ ਕਿੰਨੀਆਂ ਮਨੁੱਖੀ ਜਾਨਾਂ ਜਾ ਰਹੀਆਂ ਨੇ, ਸਰਕਾਰ ਨੂੰ ਇਸ ਗੱਲ ਦੀ ਪਰਵਾਹ ਕਰਨੀ ਚਾਹੀਦੀ ਹੈ। ਅਵਾਰਾ ਪਸ਼ੂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਨ ਅਰੋੜਾ ਵੱਲੋਂ ਇੱਕ ਬਿੱਲ ਲਿਆਂਦਾ ਗਿਆ ਹੈ, ਉਸ ਬਿੱਲ ਨੂੰ ਲੈ ਕੇ ਹਾਲਾਂਕਿ ਅੱਜ ਕਾਫੀ ਹੱਲਾ ਹੋਇਆ ਹੈ, ਕਿਉਂਕਿ ਕਾਂਗਰਸ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜਾ ਬੂਚੜਖਾਨਾ ਸ਼ਬਦ ਲਗਾਇਆ ਗਿਆ ਵਿੱਚ ਸਲੋਟਰ 'ਚ ਭੇਜਣ ਦੇ ਮਸਲਾ ਉਠਾਇਆ ਗਿਆ, ਉਸ ਲਈ ਅਮਨ ਅਰੋੜਾ ਨੂੰ ਮਾਫ਼ੀ ਮੰਗਣੀ ਚਾਹੀਦੀ। ਇਸੇ ਬਾਰੇ ਗੱਲ ਕਰਨ ਲਈ ਸਾਡੇ ਨਾਲ ਹੈਗੇ ਪ੍ਰੋਫੈਸਰ ਬਲਜਿੰਦਰ ਕੌਰ ਜੀ। ਮੈਮ, ਜਿਸ ਤਰੀਕੇ ਨਾਲ ਕਾਂਗਰਸ ਕਹਿ ਰਹੀ ਹੈ ਕਿ ਅਮਨ ਅਰੋੜਾ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ ਕਿ ਜਿਹੜੇ ਅਵਾਰਾ ਪਸ਼ੂ ਨੂੰ, ਜਿਹੜੇ ਖਾਸ ਤੌਰ 'ਤੇ ਜਿਹੜੀ ਅਮੈਰੀਕਨ ਨਸਲ ਦੀ ਗਾਂ, ਉਹਨਾਂ ਨੂੰ ਬੂਚੜਖਾਨੇ ਭੇਜ ਦੇਣਾ ਚਾਹੀਦਾ। ਦੇਖੋ, ਇਹ ਜਿਹੜੀ ਮੈਂ ਕਹੂੰਗੀ ਸਰਾਸਰ ਇੱਕ ਗਲਤ ਜਿਹੜੀ ਪੇਸ਼ਕਸ਼ ਕੀਤੀ ਗਈ ਆ ਕਿ ਉੱਥੇ ਕੋਈ ਇੱਦਾਂ ਦੀ ਗੱਲਬਾਤ ਹੋਈ ਨਹੀਂ ਹੈਗੀ ਕਿ ਸਾਨੂੰ ਸਾਰਿਆਂ ਨੂੰ ਮਾਫ਼ੀ ਮੰਗਣੀ ਚਾਹੀਦੀ ਹੈ। ਮਾਫ਼ੀ ਮੰਗਣ ਨੂੰ ਅਸੀਂ ਕੋਈ ਗੁਨਾਹ ਨਹੀਂ ਕੀਤਾ। ਅੱਜ ਬਹੁਤ ਸਾਰੀਆਂ ਮਨੁੱਖੀ ਜਾਨਾਂ ਨੇ, ਬਹੁਤ ਸਾਰੇ ਰੋਡ ਐਕਸੀਡੈਂਟਸ ਹੁੰਦੇ ਆ, ਮੈਂ ਉਹਦਾ ਡਾਟਾ ਵੀ ਪ੍ਰਜੈਂਟ ਕੀਤਾ ਸੀਗਾ, ਕੋਸ਼ਿਸ਼ ਕੀਤੀ ਸੀ ਹਾਊਸ ਦੇ ਵਿੱਚ। ਉਸ ਬਿੱਲ ਦੇ ਪਿੱਛੇ, ਉਸ ਰੈਜ਼ੋਲਿਊਸ਼ਨ ਦੇ ਪਿੱਛੇ ਸਾਡੀ ਸਿਰਫ ਇੰਨੀ ਕੁ ਭਾਵਨਾ ਸੀਗੀ, ਇੰਨੀ ਕੁ ਇੰਟੈਂਸ਼ਨ ਸੀਗੀ ਕਿ ਹਿਊਮਨ ਲਾਈਫਸ ਨੂੰ ਅਸੀਂ ਕਿਵੇਂ ਬਚਾ ਸਕਦੇ ਹਾਂ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਇਹ ਕਹਿ ਦਿੱਤਾ ਕਿ ਸਲੋਟਰ ਹਾਊਸ ਖੋਲ੍ਹ ਦਿਉ ਅਤੇ ਸਾਰੇ ਪਸ਼ੂਆਂ ਨੂੰ ਤੁਸੀਂ ਉੱਥੇ ਭੇਜ ਦਿਉ। ਨੋ,
सरकार की कर रही है, सरकार किन्ने क पुख्ता इंतजाम कर रही है, या आने वाले दिनों सरकार सानू श्योरिटी दे, क्योंकि इस वेले चाहे वह फार्मर्स ने, चाहे जिन्हें हर रोज़ ट्रैवल करना या सड़कों तो, या फिर कोई भी वर्ग आ जिहड़ा बिलोंग करता, जिहड़ा अज ट्रैवल करता आ, हर दुखी आ, हर इंसान चाहुंदा आ कि साडे रोड एक्सीडेंट्स पशुआं करके, जानवरां करके ना होण, उन्हां दी सांभ संभाल हो। असी भी मानदे आ कि गऊ एक जिहड़ा साडा धार्मिक चिन्ह आ, सारे लोग असी रिस्पैक्ट करदे आ, असी कोई जीव हत्या च बिलीव नहीं करदे, बट उहदे नाल नाल असी इक गल चाहुंदे आ कि उहनां नूं सरकार संभाले, तां सही ड्यूटी की दी सरकार दी तय हुंदी है। पर यह जो मुद्दा है कोई अज का मुद्दा नहीं है, बड़ा लंबे समय तो मुद्दा चलता आ रहा है। सदन के कई बार इस उत्ते डिस्कशन भी हो चुकी है, आवारा पशुओं की सांभ संभाल किवें की जानी है, लेकिन कोई पुख्ता इंतजाम नहीं हो पा रहा कि उसी लिए बिल लिया गया। देखो, इस रेजोल्यूशन दे विच एक जड़ियां साड़ियां धार्मिक फीलिंग्स ने, तो जो साड़ी प्रोटेक्शन आ, दोनों चीज़ों को काइंडली इंटरकोनैक्टड ना किया जाए, दोनों चीज़ा अलग अलग ने। जे आप सारे ही रिस्पैक्ट करते हैं, असी नहीं बिलीव करते कि मतलब किसी नूं मारिया जाए, किसी नूं वड्या जाए, नो, असी सारे रिस्पैक्ट करते हैं। असी भी चाहते हैं कि इतने जीव जंतु आ, साड़ी पूरी यह नैटवर्क आ जिहड़ा चलता रहे, पर उहदे नाल नाल सरकार की करती आ, सरकार इहदे लई रिस्पोंसिबल आ। जिन्ने रोड एक्सीडेंट्स हुंदे आ, जिन्नियां घटनावां वापरदियां ने आवारा पशुआं करके, इहदे लई सरकार जिम्मेवार आ, गल खत्म। बिल्कुल, तुसीं सुनिया है प्रोफेसर बलजिंदर कौर जिहड़े कि साफ दसे कि नहीं होना चाहिए सीगा, गल करदे आ एन के शर्मा जी तो भी, तुसीं बिल्कुल, असी कोशिश करदे आ कि इत्थे होर रिएक्शन लैण दी कि किवें अज जिहड़ा है मुद्दा जिहड़ा सदन दे विच लिआंदा गया है। सदन दे विच कहा गया है कि जिहड़ा आवारा पशुआं दा मुद्दा है, काफ़ी गंभीर मुद्दा है, तो इस नूं लै के अमन अरोड़ा ने जिहड़ा बिल रखिया सीगा, उहदे विच ही कहा सीगा कि जिहड़े देसी नसल की गां है उन्हां दी जिहड़ी रखिया जाए, तो जिहड़ी देसी नसल की गावां है उन्हां नूं जिहड़ा स्लॉटर हाउस दे विच भेजा जाए। तो काफ़ी विरोधाभासी है जिहड़ा बयान सीगा, बिल सीगा, जिस नूं लैके अज सदन दे विच काफ़ी हो हल्ला होया। अकाली दल वाले कांग्रेस नाल उलझदे नजर आए, तो कांग्रेस वाले जिहड़े आम आदमी पार्टी दे नाल उलझदे नजर आए, तो हालांकि ये बिल जिहड़ा है उस ते हले चर्चा जिहड़ी काफ़ी लंबी हुई है, तो उस तों बाद ये जिहड़ा बिल है वह रिजैक्ट कर दिता गया है। लेकिन जिस तरीके नाल धार्मिक मसला गावां नूं लैके बनाया गया है, वो कोई पहली बार नहीं कि इस तरीके का बिल पहली बार आया, इस तो पहला भी कई बार ये बिल आया है कि किवें जिहड़ा आवारा पशु की सांभ संभाल करनी है, उसनों लैके अज बिल पेश किया गया सीगा। अमन अरोड़ा वालों ये बिल लिया गया, जिदा कि दूजी पार्टियां वालों निखेधी की गई है। चंडीगढ़ तो कैमरामैन प्रवीण पांडे के अंकुश महाजन, दैनिक सवेरा टीवी। जलंधर च एक आवारा बांदर ने पूरी दहशत पाई हुई है, जिथे ये बांदर कई लोगों पर हमला कर चुके हैं, उथे इस वालों एक पालतू कुत्ते नूं गंभीर रूप विच जख्मी कर दिता गया है। कुत्ते दे मालक का कहना है कि कुत्ते दे बचन की कोई उम्मीद नहीं है। ये तस्वीर जलंधर के हरी सिंह नगर दिया ने, जिते एक आवारा बंदर घर के अंदर दाखिल हो जाता है, घर की रखवाली कर रहे पैटबुल से हमला कर दिता है, जिस तो बाद पैटबुल से बंदर की लड़ाई शुरू हो जाती है, तो इस लड़ाई दौरान पैटबुल बुरी तरह जख्मी हो जाता है, जिस कारण पैटबुल के सट टांके लगते हैं। घर के मालिक ने दसा कि आवारा बंदर पिछले तीन चार दिनों तो गली च घूम रहा है, तो बंदर वालों तीन चार लोगों पर हमला करके उन्होंने जख्मी किया गया। उन्होंने वालों इसकी जानकारी जंगलात विभाग को भी दी गई है, पर बावजूद इसके बंदर को फड़ने लिए कोई भी ठोस कदम नहीं उठाया गया। तीन दिन हो गए, चार दिन इदा ही चल रहा है, तो कल भी उन्होंने मेरे कजन ब्रदर चाचे के मुंडे को वढ़िया, वो 18 टांके प्लस वो उंगल एक चीची डैमेज हो गई है, तो उस तो बाद हूँ अज सवेरे 6:45 बजे मेरे घर के अंदर घुस गया है, तो उस तो बाद मेरे डॉग नूं उन्हें चंगी तरह बाइट किया है, वो डॉग नूं हूँ मैं सवेरे 7 बजे लैके गया हाँ, उन्होंने 60 टांके लगे वो गर्दन के उत्ते डॉग के, तो वह मैं इंजैक्शन वगैरह करवा के आया डॉग के, डॉग बहुत ज़्यादा वह ब्लड निकल गया, बेचारा पता नहीं हूँ बचना भी है कि नहीं। उधर दूजे पासे जंगलात विभाग मुताबिक बंदर नूं फड़न लई पिंजरे का प्रबंध किया गया। सर सानू मेरे वालों तो सर सानू पिंजरे का क्या, सर पिंजरा लाओ साढ़े पिंजरे का की है सर, बाकी इंजैक्शन इंजुक्शन सर इन्हे नहीं लगते सर, क्योंकि होंगे सर थोड़े कमजोर होंगे जो इंजैक्शन मतलब कि भरमा जो जाग लग जाए मर भी सकते हैं। आवारा जानवरों के आतंक बचाने की खबर लगातार वादिया जा रही ने, इस तो पहला भी शहर से कई जानवर आ चुके हैं, जिस कारण लोगों से डर का माहौल बनया रहता है। ब्यूरो रिपोर्ट, दैनिक सवेरा टीवी।
ਮੰਡੀ ਗੋਬਿੰਦਗੜ੍ਹ ਦੇ ਲੋਕਾਂ ਨੇ ਇਲਜ਼ਾਮ ਲਗਾਏ ਨੇ ਕਿ ਸ਼ਹਿਰ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚੋਂ ਸਕੂਲ ਪ੍ਰਸ਼ਾਸਨ ਨੇ ਦਰਖਤ ਕਟਵਾ ਦਿੱਤੇ ਨੇ। ਦੂਜੇ ਪਾਸੇ ਸਕੂਲ ਦੇ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਸਕੂਲ ਵਿੱਚੋਂ ਕੋਈ ਦਰਖਤ ਨਹੀਂ ਕਟਵਾਇਆ ਗਿਆ, ਸਗੋਂ ਛਾਂਗੇ ਗਏ ਨੇ ਜੋ ਕਿ ਦੁਬਾਰਾ ਫੁੱਟ ਪੈਣਗੇ। ਇੱਕ ਪਾਸੇ ਪੰਜਾਬ ਸਰਕਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰਬ ਤੇ 550 ਪੌਦੇ ਲਗਾਉਣ ਦੀ ਗੱਲ ਕਰ ਰਹੀ ਹੈ, ਉੱਥੇ ਹੀ ਦੂਜੇ ਪਾਸੇ ਮੰਡੀ ਗੋਬਿੰਦਗੜ੍ਹ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ 'ਚ ਕਈ ਰੁੱਖਾਂ ਨੂੰ ਵੱਢ ਦਿੱਤਾ ਗਿਆ। ਇੰਨਾ ਹੀ ਨਹੀਂ, ਨਿਯਮਾਂ ਨੂੰ ਤਾਕ ਤੇ ਰੱਖ ਕੇ ਸਕੂਲ 'ਚ ਜੰਕ ਫੂਡ ਦੀਆਂ ਰੇਹੜੀਆਂ ਵੀ ਲਗਵਾਈਆਂ ਜਾ ਰਹੀਆਂ ਨੇ। ਸਕੂਲ 'ਚ ਮਿਡ ਡੇ ਮੀਲ ਬਣਾਉਣ ਲਈ ਗੈਸ ਦੀ ਬਜਾਏ ਇੰਧਨ ਦੇ ਤੌਰ 'ਤੇ ਲੱਕੜੀ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ। ਸਰ, ਕੀ ਨਾਮ ਹੈ ਆਪਣਾ? ਮੇਰਾ ਨਾਮ ਡਾਕਟਰ ਅਮਿਤ ਸੰਧਲ ਹੈ ਜੀ। ਸਰ, ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਹ ਪੁੱਛਣਾ ਚਾਹਾਂਗੇ ਕਿ ਜਿਹੜੇ ਦਰਖਤ ਇਹਨਾਂ ਨੇ ਛੰਗਾਏ ਨੇ ਉਹ ਪਰਮਿਸ਼ਨ ਨਾਲ ਛੰਗਾਏ ਨੇ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਗੁਰੂ ਮਹਾਰਾਜ ਦੇ 550 ਸਾਲਾ ਜਿਹੜਾ ਸ਼ਤਾਬਦੀ ਮਨਾ ਰਹੀ ਹੈ, ਜਨਮ ਸ਼ਤਾਬਦੀ, ਉਹਦੇ 'ਚ 550 ਬੂਟੇ ਪਰ ਪਿੰਡ ਸਾਰੇ ਇਲਾਕਿਆਂ ਨੂੰ ਦਿੱਤਾ ਗਿਆ, ਅਤੇ ਅਗਰ ਇਹਨਾਂ ਨੂੰ ਲੋੜ ਸੀ ਕਿਆ ਇਹਨਾਂ ਪਰਮਿਸ਼ਨ ਲਈ ਹੈ, ਔਰ ਅਸੀਂ ਮੰਗ ਕਰਾਂਗੇ ਕਿ ਜਿਹੜਾ ਜੰਗਲਾਤ ਵਿਭਾਗ ਹੈ ਇਹਦੀ ਜਾਂਚ ਕਰੇ ਕਿ ਇਹ ਕਿਉਂ ਛੰਗਾਏ ਗਏ। ਇਹ ਜਿਹੜੇ ਛੰਗਾਏ ਗਏ ਬੂਟੇ ਦੱਸੇ ਜਾ ਰਹੇ ਨੇ ਜੀ, ਮੌਕੇ 'ਤੇ ਤਸਵੀਰਾਂ ਕੁਛ ਹੋਰ ਬਿਆਨ ਕਰ ਰਹੀਆਂ ਨੇ, ਛੰਗਾਏ ਨਹੀਂ ਗਏ, ਪੜ੍ਹਾਏ ਗਏ ਹੈ। ਮੋਟਾ ਫਿਰ ਪੜ੍ਹਾਏ ਗਏ ਨੇ ਜੀ, ਫਿਰ ਅਸੀਂ ਜਿਹੜਾ ਪ੍ਰਸ਼ਾਸਨ ਹੈ ਔਰ ਸਿੱਖਿਆ ਵਿਭਾਗ ਹੈ ਔਰ ਜੰਗਲਾਤ ਵਿਭਾਗ ਨੂੰ ਜ਼ੋਰ ਮੰਗ ਕਰਾਂਗੇ ਇਲਾਕਾ ਨਿਵਾਸੀ ਕਿ ਇਹਦੀ ਪੂਰੀ ਜਾਂਚ ਕੀਤੀ ਜਾਵੇ, ਕਿਉਂਕਿ ਅਗਰ ਹੋ ਸਕਦਾ ਕਿ ਆਪਾਂ ਨੂੰ ਅੱਜ ਪਤਾ ਲੱਗਿਆ ਕਿੰਨੀ ਦੇਰ ਤੋਂ ਇਹ ਕੱਟ ਰਹੇ ਨੇ, ਆਪਾਂ ਫਿਰ ਛੰਗਾਏ ਤਾਂ ਕਹਿ ਨਹੀਂ ਸਕਦੇ, ਫਿਰ ਤਾਂ ਕੱਟੇ ਗਏ ਨੇ ਇਹ ਪਰਸਨਲ ਹੈ ਜਾਂ ਸਰਕਾਰੀ ਤੌਰ ਤੇ ਆਰਡਰ ਨੇ, ਇਹ ਦੇਖਣਾ ਪਏਗਾ, ਇਹਦੀ ਅਸੀਂ ਜਾਂਚ ਦੀ ਮੰਗ ਕਰਦੇ ਹਾਂ। ਮਾਮਲੇ 'ਚ ਸਕੂਲ ਪ੍ਰਿੰਸੀਪਲ ਦਾ ਕਹਿਣਾ ਹੈ ਕਿ ਰੁੱਖਾਂ ਨੂੰ ਕਟਵਾਇਆ ਨਹੀਂ, ਛਟਵਾਇਆ ਜਾ ਰਿਹਾ ਹੈ, ਬਰਸਾਤ ਤੋਂ ਬਾਅਦ ਇਹ ਫਿਰ ਹਰੇ ਭਰੇ ਹੋ ਜਾਣਗੇ। ਸਰ, ਜਿਹੜੇ ਇੱਕ ਆਪਣੇ ਦਰਖਤ ਵਗੈਰਾ ਤੁਸੀਂ ਇੱਥੇ ਕੱਟੇ ਆ, ਕਿਆ ਕੋਈ ਪਰਮਿਸ਼ਨ ਸੀ ਤੁਹਾਡੇ ਕੋਲ? ਸਰ, ਦਰਖਤ ਕੋਈ ਨਹੀਂ ਕੱਟਿਆ ਗਿਆ, ਥੱਲੇ ਦੇ ਜਿਹੜੇ ਗਰਾਊਂਡ ਸੀ ਉਹਨਾਂ ਦੇ ਘਰ ਹੀ ਹੁੰਦਾ ਸੀਗਾ, 3-4 ਵਾਰੀ ਲਾ ਕੇ ਦੇਖਿਆ, ਇਹ ਛੰਗਾਏ ਗਏ ਨੇ ਥੋੜ੍ਹੇ ਥੋੜ੍ਹੇ। ਕਾਰਨ ਕੀ ਸੀਗਾ ਵੀ ਸਾਡਾ ਜਿਹੜਾ ਸਕੂਲ ਹੈ ਉਹ GT ਰੋਡ ਤੋਂ ਦਿਸਦਾ ਨਹੀਂ ਸੀ, ਅਫਸਰ ਸਾਹਿਬਾਨ ਕਹਿੰਦੇ ਅਸੀਂ ਨਵਾਂ ਪੇਂਟ ਕਰਾਇਆ ਸੀ ਵੀ ਤੁਹਾਡਾ ਪੇਂਟ ਵਗੈਰਾ ਦਿਸਦਾ ਨਹੀਂ, ਸਕੂਲ ਦਿਸਦਾ ਨਹੀਂ, ਵੀ ਦਰਖਤਾਂ ਨੂੰ ਛੰਗਾਓ, ਇਸ ਕਰਕੇ ਛੰਗਾਏ ਗਏ। ਨਹੀਂ ਸਰ, ਇਹਦੀ ਵਗੈਰਾ ਪਰਮਿਸ਼ਨ ਵਗੈਰਾ ਕੋਈ ਲਿੱਤੀ ਵਗੈਰਾ ਤੁਸੀਂ? ਨਹੀਂ ਸਰ, ਛਕਾਉਣ ਦੀ ਪਰਮਿਸ਼ਨ ਜੇ ਕਟਾਉਣਾ ਹੁੰਦਾ ਫਿਰ ਅਸੀਂ ਜ਼ਰੂਰ ਲੈਂਦੇ, ਸਾਨੂੰ ਪਤਾ ਵੀ ਜੇ ਦਰਖਤ ਜੜੋਂ ਕਟਾਇਆ ਜਾਵੇ ਜਾਂ ਵਧਵਾਇਆ ਜਾਵੇ ਇਹਦੀ ਪਰਮਿਸ਼ਨ ਹੁੰਦੀ ਹੈ। ਛੰਗਾਉਣ ਤਾਂ ਹੁਣ ਜਦੋਂ ਬਰਸਾਤ ਦਾ ਮੌਸਮ ਆਊਗਾ, ਦੁਬਾਰਾ ਬਹਾਰ ਆਊਗੀ, ਉਹ ਸਾਰੇ ਫੁੱਟ ਜਾਣਗੇ। ਦੱਸ ਦਈਏ ਕਿ ਅਮਲੋਹ ਦੇ SDM ਆਨੰਦ ਸਾਗਰ ਸ਼ਰਮਾ ਨੇ ਇਸ ਮਾਮਲੇ ਦੀ ਜਾਂਚ ਨਾਇਬ ਤਹਿਸੀਲਦਾਰ ਨੂੰ ਸੌਂਪੀ ਹੈ। ਉਹਨਾਂ ਕਿਹਾ ਕਿ ਜਾਂਚ ਰਿਪੋਰਟ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ। ਸਵੇਰਾ ਟਾਈਮਸ ਲਈ ਖੰਨਾ ਤੋਂ ਸੰਜੇ ਸੈਣੀ ਦੀ ਰਿਪੋਰਟ। ਕਰਤਾਰਪੁਰ ਸਾਹਿਬ ਲਾਂਘੇ ਰਾਹੀਂ ਪਾਕਿਸਤਾਨ ਮੱਥਾ ਟੇਕ ਕੇ ਆਏ ਨੌਜਵਾਨ ਗੁਰਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਪੁਲਿਸ ਦੀ ਕਾਰਵਾਈ ਤੋਂ ਕਾਫੀ ਸਹਿਮਿਆ ਹੋਇਆ। ਨੌਜਵਾਨ ਨੇ ਕਿਹਾ ਕਿ ਇਸ ਨਾਲ ਉਹਨਾਂ ਦੀ ਸਾਖ ਨੂੰ ਵੀ ਧੱਕਾ ਲੱਗਦਾ ਹੈ। ਸਾਡੇ ਨਾਲ ਉਹਨਾਂ ਨੇ ਮਾੜਾ ਵਤੀਰਾ ਨਹੀਂ ਕੀਤਾ, ਮਾੜਾ ਕੁਝ ਬੋਲੇ ਹੀ ਨਹੀਂ, ਤਾਂ ਅਸੀਂ ਕਿਉਂ ਉਹਨਾਂ ਨੂੰ ਮਾੜਾ ਕਹੀਏ? ਤੇਰਾ ਫਿਰ ਪੱਕਾ ਹੀ ਵੀਜ਼ਾ ਬੰਦ ਕਰ ਦਈਏ ਕਿ ਮੁੜ ਕੇ ਤੂੰ ਪਾਕਿਸਤਾਨ ਜਾ ਨਾ ਸਕੇ। ਪਾਕਿਸਤਾਨ ਪੁਲਿਸ ਦੇ ਉਹਨਾਂ ਦੀ ਫੌਜ ਦੀ ਜਿਹੜੀ ਆ ਇਹਨਾਂ ਪ੍ਰਸ਼ੰਸਾ ਕੀਤੀ ਹੈ, ਤੇ ਉਹ ਪ੍ਰਸ਼ੰਸਾ ਦੇ ਵਿੱਚ ਵੇਖੋ ਸਾਡੀ ਪੰਜਾਬ ਪੁਲਿਸ ਨੇ ਇਹਨਾਂ ਦੇ ਸਮਨ ਦੇ ਘੱਲੇ ਆ ਕਿ ਉਹਨਾਂ ਦੀ ਇਨਕੁਆਇਰੀ ਕਰੋ। ਕਰਤਾਰਪੁਰ ਕੋਰੀਡੋਰ ਖੁੱਲਣ ਤੋਂ ਬਾਅਦ ਸਮੂਹ ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਸੀਗੀ ਕਿ ਉਹ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਨਗੇ ਅਤੇ ਉੱਥੋਂ ਆਸ਼ੀਰਵਾਦ ਲੈਣਗੇ, ਅਤੇ ਇਹ ਖੁਸ਼ੀ ਉਹਨਾਂ ਦੀ ਪੂਰੀ ਵੀ ਹੋਈ। ਜਿਹੜੀਆਂ ਸੰਗਤਾਂ ਉੱਥੇ ਗਈਆਂ ਉਹਨਾਂ ਨੇ ਦਰਸ਼ਨ ਕੀਤੇ ਵੀ ਅਤੇ ਵਾਪਸ ਵੀ ਪਰਤੇ। ਪਰ ਇਸ ਵੇਲੇ ਦੀ ਜੇ ਗੱਲ ਕਰੀਏ ਤਾਂ ਰਾਜਨੀਤਿਕ ਗਰਮਾਈ ਹੋਈ ਹੈ ਕਿ ਉਹਨਾਂ ਨੂੰ ਜਿਹੜੇ ਕੁਝ ਸਿੱਖ ਸੰਗਤਾਂ ਨੇ ਜਿਨ੍ਹਾਂ ਕੋਲ ਬਾਅਦ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਪੁੱਛਗਿੱਛ ਵੀ ਕੀਤੀ ਗਈ ਹੈ, ਕਿਸੇ ਤਰ੍ਹਾਂ ਉਹਨਾਂ ਨੂੰ ਜਿਹੜਾ ਆ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਸਾਡੇ ਨਾਲ ਇਸ ਲਈ ਸ਼ਰਧਾਲੂ ਮੌਜੂਦ ਨੇ, ਰਣਜੀਤ ਸਿੰਘ ਗੱਲ ਕਰਾਂਗੇ ਉਹਦੇ ਨਾਲ ਕੀ ਇਹ ਸਾਰਾ ਮਾਮਲਾ, ਕਦੋਂ ਤੋਂ ਉਹਦੇ ਨਾਲ ਪੁਲਿਸ ਜਿਹੜੀ ਆ ਉਹ ਰਾਬਤਾ ਕਾਇਮ ਕਰ ਰਹੀ ਔਰ ਪੁੱਛ ਰਹੀ ਹੈ। ਰਣਜੀਤ ਸਿੰਘ ਜੀ, ਪੂਰਾ ਵੇਰਵਾ ਦੱਸੋ ਕਿ ਜਦੋਂ ਤੁਸੀਂ ਗਏ ਹੋ ਅਤੇ ਕੀ ਗੱਲਬਾਤ ਹੋਈ ਤੁਹਾਡੇ ਨਾਲ? ਹਾਂਜੀ ਜੀ, ਅਸੀਂ 5/1 ਨੂੰ ਜੋ ਕਿ 5 ਜਨਵਰੀ ਨੂੰ ਅਸੀਂ ਕਰਤਾਰਪੁਰ ਸਾਹਿਬ ਵਿਖੇ ਗਏ, ਤਾਂ ਜਦੋਂ ਅਸੀਂ ਪਾਰ ਕੀਤੀ ਆਪਣੀ ਸਰਹੱਦ, ਮੱਥਾ ਟੇਕ ਕੇ ਉੱਥੋਂ ਸ਼ਾਮ ਨੂੰ ਜਦੋਂ ਵਾਪਸ ਪਰਤੇ ਹਾਂ, ਤਾਂ ਸਾਨੂੰ ਸਰਹੱਦ 'ਤੇ ਪੁੱਛਿਆ ਗਿਆ ਕਿ ਤੁਸੀਂ ਤੁਹਾਨੂੰ ਉੱਧਰ ਦੀ ਫੌਜ ਦਾ ਵਤੀਰਾ, ਉੱਧਰ ਦੀ ਪੁਲਿਸ ਦਾ ਵਤੀਰਾ, ਉੱਧਰ ਦੇ ਮਾਹੌਲ ਦਾ ਵਤੀਰਾ ਕਿਹੋ ਜਿਹਾ ਲੱਗਾ? ਕਿਹਨਾਂ ਨੇ ਪੁੱਛੀ ਇਹ ਗੱਲ ਤੁਹਾਨੂੰ? ਪੰਜਾਬ ਪੁਲਿਸ ਦੇ ਮੁਲਾਜ਼ਮ ਹੋਣਗੇ, ਸਿਵਲ ਵਰਦੀ ਦੇ ਸਨ ਜੋ ਕਾਊਂਟਰਾਂ ਦੇ ਸਨ, ਉਹ ਹਨ, ਅਸੀਂ ਇੰਨਾ ਤਾਂ ਨਹੀਂ ਜਾਣਦੇ, ਪਰ ਕਾਊਂਟਰਾਂ 'ਤੇ ਸੀ। ਪਰ ਜਦੋਂ ਅਸੀਂ ਉਹਨਾਂ ਨੂੰ ਜੋ ਕੁਛ ਸਾਡੇ ਨਾਲ, ਉਹਨਾਂ ਨੇ ਵਤੀਰਾ ਵੀ ਬਹੁਤ ਵਧੀਆ ਪਾਕਿਸਤਾਨ ਦੀ ਫੌਜ ਨੇ ਵਧੀਆ ਵਤੀਰਾ ਰੱਖਿਆ, ਪਾਕਿਸਤਾਨ ਦੀ ਫੌਜ ਦਾ ਵਧੀਆ ਵਤੀਰਾ, ਸਰਦਾਰ ਜੀ ਤੋਂ ਸਵਾਏ ਉਹ ਨਹੀਂ ਬੋਲੇ, ਤਾਂ ਸਾਨੂੰ, ਅਸੀਂ ਜਦੋਂ ਇੰਨੀ ਗੱਲ ਸਾਨੂੰ ਪੁੱਛੀ ਗਈ, ਅਸੀਂ ਉਹਨਾਂ ਨੂੰ ਦੱਸਿਆ ਕਿ ਸਾਨੂੰ ਫੌਜ ਵੀ ਬਹੁਤ ਵਧੀਆ ਉੱਧਰ ਦੀ ਲੱਗੀ,
ਉਧਰ ਦੀ ਪੁਲਿਸ ਵੀ ਬਹੁਤ ਵਧੀਆ ਲੱਗੀ। ਜਿੱਦਾਂ ਉਹਦਾ ਨਾ ਵਤੀਰਾ ਤੁਸੀਂ ਉਦਾਂ ਦਾ ਦੱਸਿਆ ਹੋਣਾ? ਹਾਂਜੀ ਉਦਾਂ ਦਾ ਬਿਲਕੁਲ ਵਤੀਰਾ ਦੱਸਿਆ। ਅਸੀਂ ਝੂਠ ਕਿਉਂ ਬੋਲੀਏ, ਅਸੀਂ ਗੁਰਸਿੱਖ ਬੰਦੇ ਆ। ਤੇ ਉਸ ਤੋਂ ਬਾਅਦ ਦੇ ਵਿੱਚ 15-12 ਦਿਨਾਂ ਦੇ ਬਾਅਦ ਸਾਨੂੰ ਥਾਣੇ ਤੋਂ ਧਾਰੀਵਾਲ ਤੋਂ ਟੈਲੀਫੋਨ ਆਇਆ ਕਿ ਤੁਹਾਡੀ ਅੰਮ੍ਰਿਤਸਰ ਤੋਂ ਇਨਕੁਆਇਰੀ ਆਈ ਆ, ਰਿਪੋਰਟ ਆਈ ਆ, ਉਸ ਦੀ ਆਰ ਕੇ ਆਪ ਵੀ ਇੱਥੇ ਆ ਨੂੰ ਆ ਕੇ ਉਹਦੇ ਬਾਰੇ ਦੱਸੋ। ਤੁਹਾਨੂੰ ਥਾਣੇ ਬੁਲਾਇਆ? ਥਾਣੇ ਬੁਲਾਇਆ ਗਿਆ ਸਾਨੂੰ। ਫਿਰ ਮੈਂ ਸਰਦਾਰ ਨਿਰਮਲ ਸਿੰਘ ਜੀ ਉਰਫ ਸਰਦਾਰ ਨਾਜਰ ਸਿੰਘ ਜੀ, ਸੋ ਇਹ ਮੈਂਬਰ ਪੰਚਾਇਤ ਨੇ ਸਾਡੇ ਪਿੰਡ ਦੇ ਮੌਜੂਦਾ, ਸੋ ਇਹਨਾਂ ਨੂੰ ਮੈਂ ਨਾਲ ਲੈ ਕੇ ਥਾਣੇ ਧਾਰੀਵਾਲ ਵਿਖੇ ਗਿਆ। ਤਾਂ ਉੱਥੋਂ ਦੇ ਜੋ ਪੁਲਿਸ ਦੇ ਅਧਿਕਾਰੀ ਸਨ ਉਹਨਾਂ ਵੱਲੋਂ ਸਾਨੂੰ ਪੁੱਛਿਆ ਗਿਆ ਕਿ ਤੁਸੀਂ ਪਾਕਿਸਤਾਨ ਦੀ ਫੌਜ ਦੀ ਅਤੇ ਪਾਕਿਸਤਾਨ ਦੀ ਪੁਲਿਸ ਦੀ ਪ੍ਰਸ਼ੰਸਾ ਕਿਉਂ ਇੰਨੀ ਕੀਤੀ ਆ? ਇਹ ਜਿਹੜੇ ਆਪਣੇ ਧਾਰੀਵਾਲ ਥਾਣੇ ਦੇ ਅਧਿਕਾਰੀ ਸੀ, ਉਹਨਾਂ ਨੇ ਇੰਨੀ ਗੱਲ ਕਹੀ ਤੁਹਾਨੂੰ? ਹਾਂਜੀ, ਥਾਣੇ ਦੇ ਧਾਰੀਵਾਲ ਦੇ ਅਧਿਕਾਰੀ। ਤਾਂ ਅਸੀਂ ਕਿਹਾ ਜਦੋਂ ਸਾਨੂੰ ਸਾਡੇ ਨਾਲ ਉਹਨਾਂ ਨੇ ਮਾੜਾ ਵਤੀਰਾ ਨਹੀਂ ਕੀਤਾ, ਮਾੜਾ ਕੁਝ ਬੋਲੇ ਹੀ ਨਹੀਂ, ਤਾਂ ਅਸੀਂ ਕਿਉਂ ਉਹਨਾਂ ਨੂੰ ਮਾੜਾ ਕਹੀਏ? ਬਸ ਇਸੇ ਗੱਲ ਦੇ ਵਿੱਚ ਮੁੜ ਕੇ ਕਹਿੰਦੇ ਕਿ ਤੇਰਾ ਫਿਰ ਪੱਕਾ ਹੀ ਵੀਜ਼ਾ ਬੰਦ ਕਰ ਦਈਏ ਕਿ ਮੁੜ ਕੇ ਤੂੰ ਪਾਕਿਸਤਾਨ ਜਾ ਨਾ ਸਕੇ। ਇੰਨੀ ਗੱਲ ਉਹਨਾਂ ਨੇ ਤੁਹਾਨੂੰ ਕਹੀ? ਇੰਨੀ ਗੱਲ ਦਾ ਕੀ ਜਵਾਬ ਸੀਗਾ? ਸੋ ਸਾਡਾ ਜਵਾਬ ਸੀ ਜੋ ਮੈਂ ਆਪਣੇ ਨਾਲ ਜੋ ਸਰਦਾਰ ਨਾਜਰ ਸਿੰਘ ਜੀ ਖੜੇ ਸਨ ਮੈਂਬਰ ਪੰਚਾਇਤ, ਉਹਨਾਂ ਨੇ ਆਖਿਆ ਕਿ ਨਹੀਂ ਜੀ, ਇਹ ਤੇ ਬਹੁਤ ਵਧੀਆ ਸਾਡੇ ਪਿੰਡ ਦੇ ਸ਼ਰਧਾਲੂ ਹਨ ਤੇ ਆਪਣੀ ਖੇਤੀਬਾੜੀ ਦਾ ਕੰਮ ਕਰਦੇ ਨੇ, ਗੁਰਦੁਆਰੇ ਦੇ ਵਿੱਚ ਸੇਵਾ ਕਰਦੇ ਨੇ, ਸੋ ਉਹਨਾਂ ਨੇ ਸਾਡੀ ਸਫਾਈ ਦਿੱਤੀ। ਤਾਂ ਉਹਨਾਂ ਨੇ ਸਾਨੂੰ ਉੱਥੋਂ ਥਾਣੇ ਤੋਂ ਸਰਦਾਰ ਨਾਜਰ ਸਿੰਘ ਜੀ ਨੇ ਇਨਸਾਫ਼ ਦਵਾਇਆ। ਬਸ ਇੰਨੀ ਗੱਲ। ਉਸ ਤੋਂ ਬਾਅਦ ਉਹਨਾਂ ਨੇ ਕਦੀ ਤੁਹਾਨੂੰ ਫੋਨ ਜਾਂ ਦੁਬਾਰਾ ਕਦੀ ਥਾਣੇ ਬੁਲਾਇਆ? ਬਾਅਦ ਵਿੱਚ ਬਿਲਕੁਲ ਥਾਣੇ ਨਹੀਂ ਸਾਨੂੰ ਬੁਲਾਇਆ। ਤੇ ਰਣਜੀਤ ਸਿੰਘ ਹੁਣੇ ਜਿਹਨਾਂ ਮੈਂਬਰ ਦੀ ਗੱਲ ਕਰ ਰਹੇ ਨੇ, ਮੈਂਬਰ ਪੰਚਾਇਤ ਸਰਦਾਰ ਨਾਜਰ ਸਿੰਘ ਜੀ, ਉਹ ਸਾਡੇ ਨਾਲ ਨੇ, ਗੱਲ ਕਰਾਂਗੇ ਉਹਦੇ ਨਾਲ। ਨਾਜਰ ਸਿੰਘ ਜੀ, ਕਿਹੜੇ ਸ਼ਬਦ ਬੋਲੇ ਉਹਨਾਂ ਨੇ ਤੁਹਾਨੂੰ ਰਣਜੀਤ ਸਿੰਘ ਹੋਰਾਂ ਵੱਲੋਂ, ਜਿਸਨੇ ਤੁਸੀਂ ਉਹਨਾਂ ਨੂੰ ਜਿਲ੍ਹੇ ਤੁਹਾਨੂੰ ਇਨਕੁਆਇਰੀ ਵਾਸਤੇ ਬੁਲਾਇਆ? ਹਾਂਜੀ, ਜਦੋਂ ਰਣਜੀਤ ਸਿੰਘ ਨੇ ਮੇਰੇ ਨਾਲ ਇਹ ਗੱਲ ਕੀਤੀ ਹੈ ਕਿ ਅਸੀਂ ਪਾਕਿਸਤਾਨ ਤੋਂ ਆਏ ਹਾਂ ਅਤੇ ਪਾਕਿਸਤਾਨ ਤੋਂ ਆ ਕੇ ਤੇ ਸਾਨੂੰ ਇੱਕ ਥਾਣਿਓਂ ਬੁਲਾਵਾ ਆਇਆ, ਕੁਛ ਫੋਨ ਆਇਆ ਵਾ ਅਤੇ ਸਾਨੂੰ ਥਾਣੇ ਸੱਦਦੇ ਨੇ ਅਤੇ ਤੁਸੀਂ ਸਾਡੇ ਨਾਲ ਚੱਲੋ। ਅਤੇ ਮੈਂ ਕਿਹਾ ਵੀ ਚਲੋ ਮੈਂ ਤੁਹਾਡੇ ਨਾਲ ਚੱਲਦਾ। ਉੱਥੇ ਮੈਂ ਗਿਆ ਅਤੇ ਜਿਹੜਾ ASI ਡੀਲ ਕਰਦਾ ਸੀ ਇਹਨੂੰ, ਉਹਨੇ ਸਾਨੂੰ ਕਿਹਾ ਵੀ ਅੱਜ ਹਾਂ ਨਾਜਰ ਸਿੰਘ ਕਿੱਧਰ ਆਇਓ, ਕਿਉਂਕਿ ਮੈਂਬਰ ਪੰਚਾਇਤ ਸਾਂ ਕੇ ਜਾਣਦੇ ਸੀ ਅਤੇ ਉਹ ਕਹਿੰਦੇ ਵੀ ਕਿੱਧਰ ਆਏ ਹੋ? ਅਸੀਂ ਕਿਹਾ ਵੀ ਅਸੀਂ ਤੁਹਾਂ ਸੱਦਿਆ ਅਤੇ ਅਸੀਂ ਆਏ ਅਤੇ ਕਹਿੰਦੇ ਹਾਂ ਇਹਨਾਂ ਦੇ ਨਾਲ ਆਇਓ। ਮੈਂ ਕਿਹਾ ਹਾਂ ਹਾਂ ਇਹਨਾਂ ਦੇ ਨਾਲ ਆਏ ਅਤੇ ਇਹ ਕਹਿੰਦਾ ਕਿ ਇਹਨਾਂ ਨੇ ਤੇ ਉੱਥੇ ਪੁਲਿਸ ਦੀ ਤੇ ਫੌਜ ਦੀ ਪ੍ਰਸ਼ੰਸਾ ਬੜੀ ਕੀਤੀ ਆ ਉਹਨਾਂ, ਪਾਕਿਸਤਾਨ ਪੁਲਿਸ ਅਤੇ ਫੌਜ, ਹਾਂ ਪਾਕਿਸਤਾਨ ਪੁਲਿਸ ਦੇ ਉਹਨਾਂ ਦੀ ਫੌਜ ਦੀ ਜਿਹੜੀ ਆ ਇਹਨਾਂ ਪ੍ਰਸ਼ੰਸਾ ਕੀਤੀ ਹੈ। ਅਤੇ ਉਹ ਪ੍ਰਸ਼ੰਸਾ ਦੇ ਵਿੱਚ ਵੇਖੋ ਸਾਡੀ ਪੰਜਾਬ ਪੁਲਿਸ ਨੇ ਇਹਨਾਂ ਦੇ ਸੰਮਣ ਦੇ ਘੱਲੇ ਆ ਕਿ ਉਹਨਾਂ ਦੀ ਇਨਕੁਆਇਰੀ ਕਰੋ, ਥਾਣੇ ਬੁਲਾ ਕੇ ਇਨਕੁਆਇਰੀ ਕਰੋ। ਤੇ ਮੈਨੂੰ ਕਹਿਣ ਲੱਗੇ ਕਿ ਕਿੱਦਾਂ ਇਹਦੇ ਬਾਰੇ ਇਹਨੂੰ ਪੱਕਾ ਬੰਦ ਕਰ ਦਈਏ ਕਿ ਜਾਂ ਕਹਿੰਦਾ ਨਹੀਂ। ਮੈਂ ਕਿਹਾ ਨਹੀਂ ਪੱਕਾ ਨਹੀਂ ਬੰਦ ਕਰਨਾ, ਬਹੁਤ ਹੀ ਵਧੀਆ ਇਨਸਾਨ ਨੇ ਔਰ ਮਹਾਰਾਜ ਦੇ ਨਾਮ ਲੈਣ ਵਾਲੇ ਨੇ ਇਹ ਬੰਦੇ, ਜਿਹੜਾ ਵਾ ਬਹੁਤ ਚੰਗਾ ਵਾ ਤੇ ਪੱਕਾ ਨਹੀਂ ਬੰਦ ਕਰਨਾ, ਇਹਨੂੰ ਆਉਣ ਜਾਣ ਦੇ ਮੱਥਾ ਟੇਕਣ ਦਾ। ਬੜੇ ਚਿਰਾਂ ਬਾਅਦ ਸਾਨੂੰ ਸੁਭਾਗ ਪ੍ਰਾਪਤ ਹੋਇਆ, ਅਸੀਂ ਚਾਹੁੰਦੇ ਹਾਂ ਕਿ ਸਾਨੂੰ ਦਰਸ਼ਨ ਹੋਣ ਤੇ ਜੇ ਦਰਸ਼ਨ ਦੁਆਰੇ ਕੀਤੇ ਆ ਤੇ ਹੁਣ ਇਹ ਬੰਦ ਕਰਨ ਵਾਸਤੇ ਥੋੜੇ ਕੀਤੇ ਆ। ਇਸ ਕਰਕੇ ਉਹਨਾਂ ਨੇ ਸਾਡੀ ਜਿਹੜੀ ਮੇਰੀ ਹੈਗੀ ਸੀ ਆਪਣੇ ਜੋ ਮੈਂ ਇਹਨਾਂ ਪ੍ਰਤੀ ਦੱਸਿਆ, ਉਹਨਾਂ ਨੇ ਉਹ ਸਾਰੇ ਸ਼ਬਦ ਲਿਖ ਕੇ ਤੇ ਉਹ ਇਨਕੁਆਇਰੀ ਜਿਹੜੀ ਆ ਵਾਪਸ ਭੇਜੀ ਹੈ। ਪਤਾ ਨਹੀਂ ਬਾਕੀ ਮੁੜ ਕੇ ਨਹੀਂ ਸਾਨੂੰ ਉਹਦੇ ਬਾਰੇ ਕੋਈ, ਉਸ ਤੋਂ ਬਾਅਦ ਤੁਹਾਨੂੰ ਕੋਈ ਫੋਨ ਜਾਂ ਦੁਬਾਰਾ ਬੁਲਾਇਆ? ਨਹੀਂ ਨਹੀਂ, ਦੁਬਾਰਾ ਨਹੀਂ ਉਹਨਾਂ ਕੋਈ ਵੀ ਬੁਲਾਇਆ, ਉਹ ਹੀ ਜਿਹੜੀ ਇਨਕੁਆਇਰੀ ਕਰਕੇ ਉਹਨਾਂ ਵਾਪਸ ਆਪਣੇ ਵੱਲੋਂ ਭੇਜ ਦਿੱਤੀ ਆ। ਤੇ ਦੁਬਾਰਾ ਫਿਰ ਜੇ ਉਧਰੋਂ ਕੋਈ ਜਵਾਬ ਆਊਗਾ ਤੇ ਹੋ ਸਕਦਾ ਸੱਦਣ, ਨਹੀਂ ਤੇ ਕੋਈ ਨਹੀਂ। ਹਾਂਜੀ, ਤੇ ਇਹ ਮੈਂਬਰ ਪੰਚਾਇਤ ਸੀ ਸਰਦਾਰ ਨਾਜਰ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੇ ਅਧਿਕਾਰੀਆਂ ਨੇ ਕਿਹਾ ਕਿ ਰਣਜੀਤ ਸਿੰਘ ਹੋਣਾ ਦਾ ਪੱਕਾ ਹੀ ਬੰਦ ਕਰਾ ਦਈਏ ਉੱਧਰ ਜਾਣਾ, ਤੇ ਇਹਨਾਂ ਨੇ ਕਿਹਾ ਕਿ ਨਹੀਂ ਇਸ ਤਰ੍ਹਾਂ ਬੰਦ ਨਾ ਕਰਵਾਓ। ਬੜੇ ਚਿਰਾਂ ਬਾਅਦ ਇਹ ਸੁਭਾਗ ਪ੍ਰਾਪਤ ਹੋਇਆ ਦਰਸ਼ਨ ਕਰਨ ਦਾ। ਜਿਹੜੇ ਵੀ ਸਵਾਲ ਜਾਂ ਜਿਹੜੀ ਵੀ ਇਨਕੁਆਇਰੀ ਹੋ ਰਹੀ ਹੈ, ਹੋ ਸਕਦਾ ਪੁਲਿਸ ਦੀ ਕੋਈ ਆਪਣੀ ਇਨਕੁਆਇਰੀ ਹੋਵੇ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਨੇ ਕੋਈ ਵਿੱਚੋਂ ਸਿੱਟਾ ਕੱਢਣਾ ਹੋਵੇ, ਹੁਣ ਇਹ ਤਾਂ ਪ੍ਰਸ਼ਾਸਨ ਹੀ ਦੱਸ ਸਕਦਾ ਕਿ ਕਿਆ ਇਸ ਤਰ੍ਹਾਂ ਦੇ ਸਵਾਲ ਸ਼ਰਧਾਲੂਆਂ ਨੂੰ ਪੁੱਛੇ ਜਾਣੇ ਵਾਜਿਬ ਹੈ ਕਿ ਨਹੀਂ। ਕੈਮਰਾਮੈਨ ਯੋਗੇਸ਼ ਦੇ ਨਾਲ ਸੰਜੀਵ ਮੰਗੋਤਰਾ, ਡੇਰੀਵਾਲ ਧਾਰੀਵਾਲ। ਤੇ ਇਹ ਸਨ ਹੁਣ ਤੱਕ ਦੀਆਂ ਖਬਰਾਂ। ਮੈਨੂੰ ਰਚਨਾ ਨੂੰ ਦਿਓ ਇਜਾਜ਼ਤ, ਹੋਰ ਤਾਜ਼ਾ ਜਾਣਕਾਰੀ ਲਈ ਵੇਖਦੇ ਰਹੋ ਦੈਨਿਕ ਸਵੇਰਾ TV।